अस्सलाम वालेकुम दोस्तों, वेलकम टू बैक माई यूट्यूब चैनल IKHD। दोस्तों यार थोड़े ना काफ़ी कमेंट आते हैं कि अस US का अकाउंट बनवाना है तो किवें बनाइए तो के करिए। मगर एक वीडियो यूट्यूब पर पाई हुई है वो मतलब थोड़ी पुरानी हो गई, पब्लिक नवी आई, वह कहती कि अस US का अकाउंट बनाना, सानू वीडियो एक बना के दियो। फिर मुड़ हूँ असी आए बैठे हैं, मतलब असी आके एक वीडियो नवी क्रिएट करने, मतलब कि बनाई भाई US का अकाउंट किवें बनता है तो वो तुम असी समझा देना भाई किस तरह बनता ओरिजिनल तरीके नाल, असल मतलब कि कोई फेक काम नहीं, कोई गलत काम नहीं। तो जिस भाई ने सारे चैनल सबसक्राइब नहीं किया तो सबसक्राइब कर लो, तो तुम लै बने स्क्रीन रिकॉर्डर, तो मतलब कि स्क्रीन रिकॉर्डर तुम देख लवे जिते मतलब कि असी US का अकाउंट क्रिएट करें। सब तो पहले असा ना मोबाइल की सैटिंग ही जाने, सैटिंग तो जाने के बाद असा यूजर एंड अपना अकाउंट एक क्लिक करने, इतने साढ़े को थले असा एडिड अकाउंट खुला इस क्लिक कर स, उस तो बाद गूगल से क्लिक करने के बाद यानी कि ना जीमेल असा नवी अपनी ऐड करनी है, क्योंकि पहले से बनाई हुई करनी है किसी दोस्त की बना के चल वीडियो बना के ना दोस्तों समझाई देने। तो US का जो अकाउंट बनता है नवी जीमेल बनानी है, फ्रैश जीमेल, मतलब उस तक कोई आईडी ना बनी हुई, कोई मतलब कई चीज़ ना बनी हुई, नवी बनानी, नवी क्रिएट करके उन ऐड करना है, या तुम दसते बनवा ही सकते हो किसी होर को, मतलब उसको आके सन बना दे या आप बना लो, जिमें कि नवी जीमेल पर बनना ही नहीं तो उस चलना भाई जीमेल लगती पी है, मतलब कि लेंदे पैन बत्ती उन्ती मिनट आई जीमेल लॉग इन हो गई साड़ी। साढ़े को जीमेल लॉग इन होके विच ऐड हो गई, उस बाद असं बिल्कुल बैक आ जाना, बैक अकाउंट बाद सब तो पहले सा ना मोबाइल है जी सिम वगैरह ना असं एक बार घर लानी, क्योंकि ना कई बंद नहीं भी करते हर्ज कोई नहीं, अगर तुम घर ले सो ना तो वो यानी कि सेंस ना कर सी, यानी कि बाहर का पाकिस्तान लोकेशन सेंस ना कर सी, यानी कि ना सिम हो सन तो ना ही कोई फसला, अगर कोई ऐप होंगे VPN होंगे कोई लूज यानी कि कर भी जाता है, अगर सिम ना हो सन तो कोई मसला ही ना बन सी, असं ऐ सिम बाहर कर ली हैं साढ़े को, यानी कि सिम बंद हो गए, उस बाद असं बैक आके असा ना VPN यूज़ करना, साढ़े को है PESPAN प्रो, तुसी यानी कि बेस्ट, मेरे को बेस्ट यही चल रहा पा मैं यूज़ करता पाया, क्योंकि मेरे को इतने लोकेशन सिलेक्ट हुई यूनाइटेड स्टेट, यानी कि आप US का US वो मतलब असा US स्टार्ट कर देना, स्टार्ट करने तो बाद क्रोम तो क्लिक करना, क्लिक करने तो बाद इन्फो ते आ जाना, इन्फो इन्फो तो आने तो बाद असा लगे जाना स्टोरेज, स्टोरेज असा क्लीयर कर देनी है, साड़ी स्टोरेज क्लीयर हो गई, उस तो बाद असा हूँ क्रोम तो क्लिक करना, फिर ओपन करना क्रोम, असा हूँ वो जीमेल इतने क्लिक करनी है जी जीमेल साड़ी, यानी कि असा हूँ US अकाउंट बनाना है, असा कंटिन्यू करना है, कंटिन्यू रजिस्टर करने है, कंटिन्यू करने है, अलाउ करने है, यानी कि असा इस टुक साइन अप VPN ला के उस तो बाद असा ना डेस्कटॉप मोड ले आना, डेस्कटॉप मोड ले आ के असा क्लिक कर देना, उस तो बाद थलो टाइप हां ए साइन अप करी, असा इतने ना ओपन टिकटॉक नहीं करना, इसे नॉट नो करना, नॉट नो करने तो बाद फिर डेस्कटॉप मोड ले आने, क्योंकि अगे नवा पेज ओपन हो गया, उस बाद साढ़े को लिखे हुआ कंटिन्यू विद गूगल, असा गूगल कंटिन्यू विद गूगल तो क्लिक कर सा, फोन नंबर तो नहीं बनाने, सिर्फ मतलब कि जीमेल जड़ी बनानी, नंबर ऐड कर सो तो जीमेल मतलब कि US का अकाउंट ना बन सी, खराब हो जाए वो पाकिस्तानी, इतने साढ़े को जीमेल आ गए, असा वो जीमेल लानी जी असा यानी कि बनाने चाहना फ्रैश जीमेल, साढ़े को फ्रैश जीमेल ऐड तुम इतने ना उतू यानी कि ऑप्शन आता उ डिसमिस कर देना, साढ़े को इतने डेट आ गई है 8 अक्टूबर, UN95।
ਇਹ ਸਾਡੀ ਡੇਟ ਆਫ ਬਰਥ ਤੁਸੀਂ ਉਹ ਦੇਣੀ ਹੈ ਜਿਹੜੇ ਤੁਹਾਡੇ ਕੋਲ ਆਈਡੀ ਕਾਰਡ ਹੋਵੇ ਆਪਣਾ ਜਾਂ ਕਿਸੇ ਭਾਈ ਦਾ ਜਾਂ ਕਿਸੇ ਦੋਸਤ ਦਾ ਅਗਰ ਤੁਹਾਡੀ ਉਮਰ ਪੂਰੀ ਨਹੀਂ ਤਾਂ 18 ਸਾਲ ਤੋਂ ਕੰਮ ਹੋ ਤਾਂ ਜ਼ਰੂਰੀ ਉਹਦਾ ਮਕਸਦ ਇਹ ਹੁੰਦਾ ਕੱਲ੍ਹ ਨੂੰ ਮੋਨੋਟਾਈਜ਼ ਵੀ ਹੋ ਜਾਂਦਾ ਨਾ ਇਹ ਜੋ ਆਪਣਾ ਯਾਨੀ ਕਿ ਹਰ ਚੀਜ਼ ਪੂਰੀ ਹੋ ਜਾਵੇ ਤਾਂ ਮੋਨੋਟਾਈਜ਼ ਮੁੜੋ ਆਈਡੀ ਕਾਰਡ ਮੰਗਦਾ ਆਈਡੀ ਕਾਰਡ ਉਹ ਇਹਦੀ ਹੋ ਗਈ ਜਿਸ 'ਤੇ ਯਾਨੀ ਕਿ ਡੇਟ ਆਫ ਬਰਥ ਅਗਰ ਤੁਹਾਡਾ ਡੇਟ ਆਫ ਬਰਥ ਤਬਦੀਲ ਹੋ ਸੀ ਤਾਂ ਆਈਡੀ ਕਾਰਡ ਸੈਂਸ ਨਾ ਕਰੇ ਸੀ ਮੋੜ ਤੁਹਾਨੂੰ ਮਸਲਾ ਸੀ ਅਸਾਂ ਨੂੰ ਨੈਕਸਟ ਕਰਨੇ ਆ ਨੈਕਸਟ ਕਰਨ ਤੋਂ ਬਾਅਦ ਸਾਡੇ ਕੋਲੋਂ ਇਹ ਚੀਜ਼ ਜ਼ਰੂਰ ਆਉਂਦੀ ਜਿਹੜਾ ਯਾਨੀ ਕਿ ਆਉਂਦਾ ਨਾ ਮਤਲਬ ਕਿ ਦਾਇਰਾ ਪੂਰ ਕਰਨ ਹੁੰਦਾ ਇਹਨੂੰ ਅਸਾਂ ਸਰਵਿਸ ਪੂਰੀ ਹੋਈ ਤਾਂ ਫੌਰੀ ਹੋ ਜਾਸੀ ਅਗਰ ਸਰਵਿਸ ਤੁਹਾਡੇ ਕੋਲ ਡਾਊਨ ਹੋ ਸੀ ਥੋੜ੍ਹਾ ਜਿਹਾ ਮਸਲਾ ਕਰ ਸੀ ਫਿਰ ਕਰਾਸ ਲੱਗ ਗਿਆ ਸੀ ਫਿਰ ਮੁੜ ਕਰਿਆ ਦੋ ਤਰੇ ਬਾਅਦ ਟਾਈਮ ਬਾਅਦ ਹੋ ਜਾਸੀ ਆਪੇ ਉਸ ਤੋਂ ਬਾਅਦ ਸਾਨੂੰ ਆਉਂਦਾ ਹੁਣ ਯੂਜ਼ਰ ਨਾਂ ਤੁਸੀਂ ਕਿਹੜਾ ਦੇਣਾ ਅਸਾਂ ਹੁਣ ਇਹ ਅਸਾਂ ਹੁਣ ਯੂਜ਼ਰ ਨਾਂ ਦੇਣ ਲੱਗਿਆ ਮੁਹੰਮਦ ਸਦਾਕਤ 38 ਅਸਾਂ ਇਹਨੂੰ ਕਲਿੱਕ ਕਰ ਲੈਂਦੇ ਹਾਂ ਸਾਦੀ ਛੋੜ ਦਾ ਪਿੰਡ ਨਾਂ ਦੇ ਲਈ ਸਾਦੀ ਨਹੀਂ ਛੋੜ ਨਹੀਂ ਸੀ ਕਹਿੰਦੀ ਕੋਈ ਨਾ ਕੋਈ ਯਾਨੀ ਕਿ ਇੱਥੇ ਉਹ ਯੂਜ਼ਰ ਨੇਮ ਦੇਣਾ ਹੁੰਦਾ ਕਰੀਏਟ ਆਪਣਾ ਕਰੀਏਟ ਯੂਜ਼ਰ ਨੇਮ ਓਕੇ ਜ਼ਰੂਰ ਦਿੱਤਾ ਇੱਥੇ ਤਾਂ ਸਾਈਨ ਅਪ ਕਰਨਾ ਸਾਈਨ ਅਪ ਕਰਨ ਤੋਂ ਬਾਅਦ ਸਾਡੇ ਕੋਲ ਲੌਗਇਨ ਸਾਡੇ ਕੋਲ ਇਹ ਅਕਾਊਂਟ ਬਣ ਗਿਆ ਬਿਲਕੁਲ ਸਾਡੇ ਕੋਲ ਪੇਜ ਓਪਨ ਹੋ ਗਿਆ ਸਾਡੇ ਕੋਲ ਯਾਨੀ ਕਿ ਅਕਾਊਂਟ ਕਲੀਅਰ ਹੋ ਗਿਆ ਅਸਾਂ ਹੁਣ ਇੱਥੇ ਬਿਲਕੁਲ ਬੈਕ ਆ ਜਾਣਾ ਬੈਕ ਆਉਣ ਤੋਂ ਬਾਅਦ ਅਸਾਂ ਪਹਿਲੇ ਆਪਣਾ ਵੀਪੀਐਨ ਬੰਦ ਕਰਨਾ ਤੁਸੀਂ ਤੁਹਾਡੇ ਵਿੱਚ ਸਵਾਲ ਆਉਂਦੇ ਪਏ ਹੁੰਦੇ ਬਾਈ ਨਾ ਅਕਾਊਂਟ ਬਣਾਉਣ ਤੋਂ ਬਾਅਦ ਵੀਪੀਐਨ ਨਾਲ ਚਲਾਉਣ ਹੁੰਦਾ ਨਹੀਂ ਚਲਾਉਣ ਹੁੰਦਾ ਇੱਕ ਵਾਰੀ ਅਕਾਊਂਟ ਬਣ ਜਾਵੇ ਨਾ USA ਦਾ ਤੁਸੀਂ ਵੀਪੀਐਨ ਯੂਜ਼ ਹੀ ਨਹੀਂ ਕਰਨਾ ਤੁਸੀਂ ਆਪਣੀ ਪਾਕਿਸਤਾਨੀ ਸਿਮ ਪਾਓ ਆਪਣਾ ਮੋਬਾਈਲ ਆਨ ਰੱਖੋ ਬਸ ਕੋਈ ਮਸਲਾ ਵੀ ਨਹੀਂ ਉਸ ਬਾਅਦ ਹੁਣ ਮੈਂ ਵੀਪੀਐਨ ਬੰਦ ਕਰ ਦਿੱਤਾ ਬਿਲਕੁਲ ਹੁਣ ਮੈਂ ਟਿਕਟੋਕ ਕੇ ਜਾਂਦਾ ਪਿਆ ਮੈਂ ਇਹ ਅਕਾਊਂਟ ਹੁਣ ਲੌਗਇਨ ਇਦੋਂ ਕਰਨਾ ਅਮੀਨ ਗੰਡਾਪੁਰ ਸਾਹਿਬ ਉਹ ਸਾਫੀਓ ਇੱਥੇ ਅਕਾਊਂਟ ਮੈਂ ਹੁਣ ਲੌਗਇਨ ਕਰਦਾ ਪਿਆ ਜਿਹੜਾ ਮੈਂ ਹੁਣ ਬੜਾ ਆਪਣਾ ਕੰਟੀਨਿਊ ਵੇਚ ਗੂਗਲ ਤੋਂ ਕਲਿੱਕ ਕਰੇ ਸਾਂ ਉਸ ਤੋਂ ਬਾਅਦ ਸਾਡੇ ਕੋਲ ਅੱਜ ਸਦਾਕਤ 32 ਅਸਾਂ ਇਸ ਤੋਂ ਕਲਿੱਕ ਕਰਨਾ ਅਸਾਂ ਇਸ 'ਤੇ ਅਕਾਊਂਟ ਕ੍ਰੀਏਟ ਕੀਤਾ ਹੁਣ ਤੁਸੀਂ ਆਖੋ USA ਅਕਾਊਂਟ ਦੀ ਨਿਸ਼ਾਨੀ ਕੀ ਹੈ ਉਹਦੇ ਨਾ ਕ੍ਰੀਏਟ ਬੀਟਾ ਪ੍ਰੋਗਰਾਮ ਦਾ ਆਪਸ਼ਨ ਆ ਜਾਂਦਾ ਯਾਨੀ ਕਿ 38 ਵਾਲਾ ਅਕਾਊਂਟ ਹੁਣ ਕ੍ਰੀਏਟ ਕੀਤਾ ਅਸਾਂ 3 ਡਾਟ 'ਤੇ ਅਸਾਂ 3 ਡਾਟ ਜਾਣ ਬਾਅਦ ਸਾਡੇ ਕੋਲ ਬੈਲੈਂਸ ਦਾ ਆਪਸ਼ਨ ਹੀ ਆ ਗਿਆ ਅਤੇ ਅਸਾਂ ਕ੍ਰੀਏਟ ਟੂਲ 'ਤੇ ਕਲਿੱਕ ਕਰਨੇ ਆ ਉਸ ਤੋਂ ਬਾਅਦ ਸਾਡੇ ਕੋਲੋਂ ਤੀਸਰੇ ਨੰਬਰ 'ਤੇ ਆਪਣਾ ਕ੍ਰੀਏਟ ਰਿਵਾਰਡ ਪ੍ਰੋਗਰਾਮ ਵੀ ਆ ਗਿਆ ਅਤੇ ਆਪਣਾ ਹੋਰ ਹੀ ਯਾਨੀ ਕਿ ਆਪਸ਼ਨ ਆ ਗਏ ਇਜ਼ਾਫੀ ਸਾਰੇ ਅਸਾਂ ਇਸ 'ਤੇ ਕਲਿੱਕ ਕਰਨੇ ਆ ਕ੍ਰੀਏਟ ਰਿਵਾਰਡ ਪ੍ਰੋਗਰਾਮ 'ਤੇ ਸਾਡੇ ਕੋਲ ਅੱਗੇ ਕੀ ਸ਼ੋਅ ਕਰਦਾ ਸਾਡੇ ਕੋਲੋਂ ਆਉਂਦਾ ਅਪਲਾਈ ਕਰਨ ਵਾਸਤੇ ਸਾਨੂੰ 10,000 ਫਾਲੋਅਰ ਚਾਹੀਦਾ ਅਤੇ 1,00,000 ਸਾਨੂੰ ਵਿਊਜ਼ ਚਾਹੀਦਾ ਉਹ ਵੀ 30 ਦਿਨਾਂ 'ਚ ਅਗਰ ਤੁਸੀਂ ਆਉਂਦੇ ਹੋ 3.5 ਦਿਨ ਨਹੀਂ ਹੁੰਦਾ ਤੁਸੀਂ ਯਾਨੀ ਕਿ ਸਾਲ ਪੂਰਾ ਤੁਹਾਡਾ ਲੱਗ ਜਾਂਦਾ ਜਿਸ ਮਹੀਨੇ ਤੁਹਾਡਾ ਯਾਨੀ ਕਿ 10,000 ਫਾਲੋਅਰ 1,00,000 ਵਿਊਜ਼ 1 ਮਹੀਨੇ 'ਚ ਹੋ ਜਾਂਦਾ ਤੁਸੀਂ ਉਸੇ ਟਾਈਮ ਅਪਲਾਈ ਤੁਹਾਡੀ ਓਪਨ ਹੋ ਜਾਸੀ ਤੁਸੀਂ ਅਪਲਾਈ ਕਰੋ ਸੋ ਅਤੇ ਅੱਗੇ ਤੁਹਾਡੇ ਕੋਲ ਯਾਨੀ ਕਿ ਆਈਡੀ ਕਾਰਡ ਮੰਗ ਸੀ ਜਾਂ ਜੋ ਇਨਫੋਰਮੇਸ਼ਨ ਦੁਬਾਰਾ ਮੰਗੇ ਉਹ ਤੁਸੀਂ ਉਹ ਮਤਲਬ ਜਿਵੇਂ ਹੋ ਜਾਂਦਾ ਇਹ ਸਾਡਾ ਹੈ ਯਾਨੀ ਕਿ ਅਕਾਊਂਟ ਬਣਾਉਣ ਦਾ ਤਰੀਕਾ ਅਤੇ ਅਗਰ ਤੁਸੀਂ ਸਾਨੂੰ ਫੋਨ ਕਰ ਸੋ ਅਸਾਂ ਤਾਂ 500 ਰੁਪਏ ਲਾ ਹੀ ਲੈਣਾ ਅਤੇ ਇਸ ਵਜ੍ਹਾ ਤੁਹਾਨੂੰ ਸਮਝਾਉਂਦੇ ਪਏ ਬਈ ਸਾਨੂੰ ਥੋੜ੍ਹਾ ਜਿਹਾ ਗੱਠ ਤੰਗ ਕਰੋ ਅਤੇ ਕੋਈ ਤੁਸੀਂ ਆਪ ਖੁਦ ਹੀ ਬਣਾ ਲਓ ਹਾਂ ਜੇ ਨਹੀਂ ਬਣਦਾ ਤਾਂ ਫਿਰ ਅਸੀਂ ਇਨਸ਼ਾਅੱਲਾ 500 ਰੁਪਏ ਬਾਈ ਔਰ ਲਈ ਸਨ ਜਿਹਨਾਂ ਦਾ ਨੰਬਰ ਅਸੀਂ ਦੇਵਣਾ ਅਤੇ ਨੰਬਰ ਐਂਡ ਤਾਂ ਤੁਹਾਨੂੰ ਮਤਲਬ ਕਿ ਸਕਰੀਨ ਦੇ ਐਂਡ ਤਾਂ ਦਿੱਤਾ ਅਸੀਂ ਵੇਖ ਲਵਿਆ ਅਤੇ ਕਿਸੇ ਦਿਨ ਦਾ ਜੇ ਨਾ ਬਣੇ ਤਾਂ ਮੁੜ ਬਣਵਾ ਲਵੇ ਜੇ ਬਣ ਜਾਵੇ ਤਾਂ ਬੜੀ ਅਗਰ ਤੁਸੀਂ ਆਉਂਦੇ ਬਈ ਅਸਾਂ UK ਦਾ ਬਣਵਾਉਣਾ ਹੈ UK ਦਾ ਅਕਾਊਂਟ ਜਾਂ ਕਿਸੇ ਹੋਰ ਕੰਟਰੀ ਦਾ ਅਕਾਊਂਟ ਬਣਾਉਣਾ ਤੁਸੀਂ ਉੱਥੋਂ ਜਾਣਾ VPN ਜਾ ਕੇ ਤੁਸੀਂ ਕਿਸ ਕੰਟਰੀ ਦਾ ਬਣਾਉਣਾ ਤੁਸੀਂ ਉਹ ਕੰਟਰੀ ਸਿਲੈਕਟ ਕਰਨੀ ਮੈਂ ਤੁਹਾਨੂੰ ਕਹਿੰਦਾ ਕਿ ਉਹ ਵੀ ਸਮਝਾ ਦਿੰਦਾ ਸਾਡੇ ਕੋਲੋਂ ਐਪੈਸਮੈਂਟ ਕਰ ਲਾ ਮੈਂ ਓਕੇ ਮਤਲਬ ਹੈ ਕਿ ਜਿਹੜਾ ਅਸੀਂ ਯੂਨਾਈਟਿਡ ਸਟੇਟ ਦੇ ਕੀਤਾ ਕਿ USA ਲੋਕੇਸ਼ਨ ਲਾਈ ਸਿਰਫ ਲੋਕੇਸ਼ਨ ਜਿਸ ਸ਼ਹਿਰ ਦੀ ਲੈ ਸੋ ਉਸੇ ਦਾ ਅਕਾਊਂਟ ਬਣ ਸੀ ਮੇਰੇ ਕੋਲ ਇੱਕ ਉਹ ਬਣੇ ਜਪਾਨ ਦੇ ਬਣੇ ਨਾ ਹਾਂ ਮੇਰੇ ਕੋਲ ਇੱਕ ਉਹ ਜਪਾਨ ਦਾ ਆਪਣਾ ਕੋਲ ਸਿਲੈਕਟ ਸਰਵਿਸ ਲੋਕੇਸ਼ਨ ਅਸਾਂ ਇੱਥੇ ਜਿਹੜਾ ਯਾਨੀ ਕਿ ਕੰਟਰੀ ਸਿਲੈਕਟ ਕਰਦਾ ਉਸ ਕੰਟਰੀ ਦਾ ਉਹ ਅਕਾਊਂਟ ਉੱਤੇ ਤਿਆਰ ਹੋ ਸੀ ਅਸਾਂ ਜ਼ਿਆਦਾ USA ਦਾ ਅਕਾਊਂਟ ਤਿਆਰ ਕਰਨੇ ਆ ਅਤੇ ਥਾਂ ਹੀ ਕਰਨਾ ਸੀ ਵੀਡੀਓ ਦਾ ਐਂਡ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਈ ਪਿਆਰੀ ਲੱਗੇ ਸਾਡੇ ਚੈਨਲ ਸਬਸਕ੍ਰਾਈਬ ਕਰ ਦਿਆ ਅਤੇ ਹੋਰ ਕੋਈ ਚੀਜ਼ ਪੁੱਛਣੀ ਹੋਵੇ ਤਾਂ ਕਮੈਂਟ ਜ਼ਰੂਰ ਕਰ ਦਿਓ ਲਵ ਯੂ